ਤੇ ਜਦੋਂ ਮੂਸਿਆਂ ਨਾਲ ਲੈਂਦੇ ਆ ਕਈ ਵਾਰ ਅੱਖਾਂ 'ਚ ਪਾਣੀ ਆ ਜਾਂਦਾ ਸੁਣ ਕੇ। ਹੁੰਦੇ ਜੇ ਟਰੱਕ ਚੱਲਣਾ ਮੈਂ ਉਸ ਅਮਰੀਕਾ 'ਚ ਟਰੱਕ ਦੇ ਗਾਣੇ ਸਿੱਧੂ ਮੂਸਿਆਂ ਚੱਲਦੇ ਆ। ਕਈ ਲੋਕਾਂ ਨੂੰ ਨਵੀਂ ਉਹ ਮਿਲਦੀ ਸੀ, ਪ੍ਰੇਰਨਾ ਮਿਲਦੀ ਸੀ ਬਈ ਲੋਕੀ ਜਿਹੜੀ ਨਵੀਂ ਜਨਰੇਸ਼ਨ ਸੀ ਕੁਛ ਸਿੱਖਣ ਨੂੰ ਮਿਲਦਾ ਸੀ, ਪਰ ਇਸੇ ਲਈ ਪੋਲੀਟੀਸ਼ੀਅਨ ਨੇ ਪਤਾ ਨਹੀਂ ਕੀ ਦੱਬ ਕੇ ਬਹਿ ਗਏ ਉਹਨਾਂ ਨੂੰ। ਸਿੱਧੂ ਮੂਸੇਵਾਲੇ ਨੂੰ ਕਈ ਲੋਕਾਂ ਨੂੰ ਰੋਟੀ ਦੇ ਗਿਆ, ਰੋਟੀ ਚੱਲਦੀ ਰਹਿਣੀ ਮਿਸ਼ਾ ਜਾਂਦਾ ਹੀ ਹੈ। ਇਹ ਜਗ੍ਹਾ ਦਾ ਨਾਮ ਇੱਕ ਵਰਲਡ 'ਚ ਫੇਮਸ ਹੋ ਗਿਆ, ਪੂਰੀ ਦੁਨੀਆ 'ਚ, ਕੈਨੇਡਾ, ਅਮੈਰੀਕਾ, ਟਰੱਕਾਂ 'ਚ ਵੀ, ਕਾਰਾਂ 'ਚ ਵੀ, ਟੈਕਸੀ 'ਚ ਵੀ, ਜੀ ਉਹਨਾਂ ਗਾਣੇ ਚੱਲਦੇ ਆ ਜੀ। ਵਿਆਹ ਸ਼ਾਦੀ 'ਚ ਵੀ ਗਾਣੇ ਚੱਲਦੇ ਉਹਨਾਂ ਦੇ। ਇੱਕ ਉਹਨਾਂ ਪੁੱਤਰ ਗੁਆਇਆ, ਉੱਪਰ ਉਹਨਾਂ ਤੋਂ ਕੀ ਮਿਲ ਰਹੀ ਹੈ? ਸਭ ਕੁਝ ਸਰਕਾਰ ਨੇ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਸਰਕਾਰ ਨੇ, ਪਬਲਿਕ ਨੇ ਉਹਨਾਂ ਸਾਥ ਦੇਣਾ ਚਾਹੀਦਾ। ਜਿਹਨਾਂ ਦੋਸ਼ੀਆਂ ਨੇ ਧਮਕੀਆਂ ਦੇ ਰਹੇ ਆ ਜਾਂ ਜਿਹਨੇ ਕੀਤੀ ਆ, ਉਹਨਾਂ ਨੂੰ ਸਜ਼ਾ ਪੂਰੀ ਮਿਲਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਅਤੇ ਮੈਂ ਹਾਂ ਹਰਪ੍ਰੀਤ ਕੌਰ। ਸਿੱਧੂ ਮੂਸੇਵਾਲੇ ਦੀ ਯਾਦਗਾਰ 'ਤੇ ਪਹੁੰਚੇ ਹਾਂ ਅਤੇ ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਇੱਥੇ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਭਾਵੇਂ ਠੰਡ ਦਾ ਮੌਸਮ ਹੈ ਪਰ ਤਾਂ ਵੀ ਲੋਕ ਇੱਥੇ ਲਗਾਤਾਰ ਆ ਰਹੇ ਹਨ। ਇਸ ਦੇ ਨਾਲ ਹੀ ਇਹ ਅੰਕਲ ਜੀ USA 'ਤੇ ਰਹਿਣ ਵਾਲੇ ਨੇ ਅਤੇ ਜੰਮੂ ਤੋਂ ਆਏ ਨੇ ਸਪੈਸ਼ਲ ਸਿੱਧੂ ਮੂਸੇਵਾਲਾ ਦੀ ਯਾਦਗਾਰ 'ਤੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੱਥੇ ਰਹਿੰਦੇ ਹੋ? ਜੰਮੂ ਰਹਿੰਦੇ ਜੀ। ਅੱਛਾ, ਅਤੇ ਸਿਰਫ ਸਿੱਧੂ ਮੂਸੇਵਾਲੇ ਲਈ ਆਏ? ਇਸ ਵਾਸਤੇ ਆਏ ਹਾਂ, ਇਸ ਪਿੰਡ ਦੇਖਣ ਵਾਸਤੇ। ਹੁਣ ਸਿੱਧੂ ਮੂਸੇਵਾਲੇ ਦੀ ਸਮਾਧ ਦੇਖੀ ਆ, ਹੁਣ ਚੱਲਿਆ ਉਹਨਾਂ ਦੀ ਕੋਠੀ ਦੇਖਣ ਲਈ। ਕੀ ਦਿਲ ਵਿੱਚ ਇੱਕ ਰੀਤ ਸੀਗੀ ਕਿ ਸਿੱਧੂ? ਬਹੁਤ ਕਰੇਜ ਸੀ, ਉੱਥੋਂ ਤਿਆਗ ਆਇਆ ਮੈਂ ਮੂਸੇਵਾਲੇ ਪਿੰਡ ਜਾਣਾ ਜਾਣਾ। ਅਤੇ ਜਦੋਂ ਮੂਸੇ ਨਾਲ ਲੈਂਦੇ ਆ ਕਈ ਵਾਰ ਅੱਖਾਂ 'ਚ ਪਾਣੀ ਆ ਜਾਂਦਾ ਸੁਣ ਕੇ। ਬੜਾ ਅੱਛਾ ਇੱਕ ਇਨਸਾਨ ਸੀ, ਬੜਾ ਇੱਕ ਅੱਛਾ ਹੈਲਪਫੁਲ ਬੰਦਾ ਸੀ, ਅਤੇ ਉਹਦੀ ਯਾਦ 'ਚ ਆਉਂਦੇ ਰਹਾਂਗੇ, ਅੱਗੇ ਵੀ ਅੱਗੇ ਗਾਂਹ ਨੂੰ ਆਵਾਂਗੇ, ਪਰ ਕਦੇ ਜਗ੍ਹਾ ਨਹੀਂ ਛੱਡਾਂਗੇ, ਉਹਨੂੰ ਹਮੇਸ਼ਾ ਆਵਾਂਗੇ ਜੀ। ਤੇ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦੇ ਸੀ? ਗਾਣੇ ਬਿਲਕੁਲ ਸੁਣਦੇ ਜੀ, ਟਰੱਕ ਚੱਲਣਾ ਮੈਂ ਉਸ ਅਮਰੀਕਾ 'ਚ, ਟਰੱਕ ਦੇ ਗਾਣੇ ਸਿੱਧੂ ਮੂਸੇਵਾਲੇ ਚੱਲਦੇ ਆ, ਉਹਦੀ ਵਜ੍ਹਾ ਟਰੱਕ ਚਲਾਉਂਦੇ ਆ। ਹਾਂਜੀ ਹਾਂਜੀ। ਅਤੇ ਕੀ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦੇ ਗਾਣਿਆਂ ਨਾਲ ਮਾਹੌਲ ਖਰਾਬ ਹੁੰਦਾ ਸੀ ਜਾਂ ਕੁਛ? ਬਿਲਕੁਲ ਨਹੀਂ, ਮਾਹੌਲ ਖਰਾਬ ਹੁੰਦਾ ਸੀ, ਲੇਕਿਨ ਲੋਕਾਂ ਨੂੰ ਨਵੀਂ ਉਹ ਮਿਲਦੀ ਸੀ, ਪ੍ਰੇਰਨਾ ਮਿਲਦੀ ਸੀ ਬਈ ਲੋਕ ਜਿਹੜੀ ਨਵੀਂ ਜਨਰੇਸ਼ਨ ਸੀ ਕੁਛ ਸਿੱਖਣ ਨੂੰ ਮਿਲਦਾ ਸੀ, ਪਰ ਇਸੇ ਲਈ ਪੋਲੀਟੀਸ਼ੀਅਨ ਨੇ ਪਤਾ ਨਹੀਂ ਕੀ ਦੱਬ ਕੇ ਬਹਿ ਗਏ ਉਹਨਾਂ ਨੂੰ। ਜਿਵੇਂ ਸਿੱਧੂ ਮੂਸੇਵਾਲੇ ਦੀ ਯਾਦਗਾਰ 'ਤੇ ਦੁਕਾਨਾਂ ਲੱਗੇ ਕਿ ਸਿੱਧੂ ਮੂਸੇਵਾਲਾ ਜਾਂਦਾ ਜਾਂਦਾ ਵੀ ਕਈਆਂ ਨੂੰ ਰੋਟੀ ਦੇ ਕੇ ਗਿਆ? ਸਿੱਧੂ ਮੂਸੇਵਾਲੇ ਨੂੰ ਕਈ ਲੋਕਾਂ ਨੂੰ ਰੋਟੀ ਦੇ ਗਿਆ, ਰੋਟੀ ਚੱਲਦੀ ਰਹਿਣੀ ਮਿਸ਼ਾ ਜਾਂਦਾ ਹੀ ਹੈ। ਇਹ ਜਗ੍ਹਾ ਦਾ ਨਾਮ ਇੱਕ ਵਰਲਡ 'ਚ ਫੇਮਸ ਹੋ ਗਿਆ, ਪੂਰੀ ਦੁਨੀਆ 'ਚ, ਕੈਨੇਡਾ, ਅਮੈਰੀਕਾ, ਆਪਣੇ ਆਸਟ੍ਰੇਲੀਆ, ਸਾਰੀ ਦੁਨੀਆ ਨੂੰ ਯਾਦ ਕਰਦੀ ਹੈ। ਅਤੇ ਤੁਸੀਂ USA ਰਹਿੰਦੇ ਹੋ, USA 'ਚ ਵੀ ਸਿੱਧੂ ਮੂਸੇਵਾਲੇ ਦੀ ਪੂਰੀ ਚਰਚਾ? ਬਿਲਕੁਲ ਜੀ, ਪੂਰੀ ਚਰਚਾ, ਉੱਥੇ ਵੀ ਕੈਂਡਰ ਮਾਰਚ ਹੋਇਆ ਸੀ, ਕੁਈਂ 'ਚ, ਰਿਚਮਡੇਲ 'ਚ, ਨਿਊਯਾਰਕ 'ਚ ਕੈਂਡਰ ਮਾਰਚ ਹੋਇਆ ਸੀ, ਲੋਕ ਹਾਲੇ ਵੀ ਯਾਦ ਕਰਦੇ। ਕਈ ਲੋਕਾਂ ਨੇ ਫੋਟੋ ਲਾਈ, ਟਰੱਕਾਂ ਪਿੱਛੇ ਫੋਟੋ ਲੱਗੇ ਸਿੱਧੂ ਮੂਸੇਵਾਲੇ ਦੇ, ਕਾਫੀ ਅੱਛੇ ਲੋਕ। ਟਰੱਕਾਂ ਵਿੱਚ ਸਿਰਫ ਸਿੱਧੂ ਮੂਸੇਵਾਲੇ ਦੇ ਗਾਣੇ? ਬਿਲਕੁਲ ਜੀ, ਉਹਦੇ ਗਾਣੇ ਚੱਲਦੇ, ਬਿਲਕੁਲ ਹਮੇਸ਼ਾ, ਟਰੱਕਾਂ 'ਚ ਵੀ, ਕਾਰਾਂ 'ਚ ਵੀ, ਟੈਕਸੀ 'ਚ ਵੀ, ਉਹਨਾਂ ਗਾਣੇ ਚੱਲਦੇ ਜੀ, ਵਿਆਹ ਸ਼ਾਦੀ 'ਚ ਵੀ ਗਾਣੇ ਚੱਲਦੇ ਉਹਨਾਂ ਦੇ। ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਉਹਨਾਂ ਦੀ ਪੁੱਤ ਦੀ ਮੌਤ ਦਾ ਇਨਸਾਫ ਮਿਲੇਗਾ? ਬਿਲਕੁਲ ਮਿਲਣਾ ਚਾਹੀਦਾ ਜੀ, ਇੱਕ ਇੱਕ ਪੁੱਤਰ ਹੀ ਉਹਨਾਂ ਗੁਆਇਆ ਆਪਣਾ, ਬਿਲਕੁਲ ਮਿਲਣਾ ਚਾਹੀਦਾ ਉਹਨਾਂ ਦਾ, ਜਿਨ੍ਹਾਂ ਨੇ ਕੀਤਾ ਉਹਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ, ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਚਲੋ ਹੁਣ ਸਰਕਾਰ ਦੇ ਹੱਥ ਹੈ, ਸਰਕਾਰ ਕੀ ਕਰਦੀ ਹੈ, ਉਹਦਾ ਪਿਓ ਡੈਡੀ ਦਾ ਬਥੇਰਾ ਜਦੋਂ ਜਦ ਕਰ ਰਿਹਾ ਇਸ ਵੇਲੇ ਆਪਣੇ ਆਪ ਪੁੱਤਰ ਨੂੰ ਇਨਸਾਫ ਦਵਾਉਣ ਵਾਸਤੇ, ਅਤੇ ਅਸੀਂ ਦੁਆ ਕਰਾਂਗੇ ਰੱਬ ਅੱਗੇ ਉਹਨੂੰ ਇਨਸਾਫ ਮਿਲਣਾ ਚਾਹੀਦਾ। ਅਤੇ ਉਹਨਾਂ ਨੇ ਆਪਣਾ ਪੁੱਤ ਗਵਾਇਆ, ਪੁੱਤ ਗਵਾਉਣ ਤੋਂ ਬਾਅਦ ਵੀ ਹੁਣ ਅੱਜ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਕਿ ਕੁਛ ਵੀ ਹੋ ਸਕਦਾ। ਸਿੱਧੂ ਮੂਸੇਵਾਲੇ ਦੇ ਪਿੰਡ ਦੀ ਸਿਕਿਉਰਿਟੀ ਵੀ ਵਧਾਈ ਗਈ ਹੈ, ਪਿਤਾ ਦਾ USA ਉਹ UK ਗਏ ਨੇ ਪਿਤਾ, ਤੁਸੀਂ ਇਹਦੇ 'ਤੇ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਠੀਕ ਹੈ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਵੀ ਹਮਲੇ ਦੀ ਧਮਕੀਆਂ ਮਿਲ ਰਹੀਆਂ? ਨਹੀਂ, ਬਿਲਕੁਲ ਗਲਤ ਹੈ ਜੀ, ਇੱਕ ਉਹਨਾਂ ਪੁੱਤਰ ਗੁਆਇਆ, ਉੱਪਰ ਉਹਨਾਂ ਤੋਂ ਕੀ ਮਿਲ ਰਹੀ ਹੈ? ਸਭ ਕੁਝ ਸਰਕਾਰ ਨੇ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਸਰਕਾਰ ਨੇ, ਪਬਲਿਕ ਨੇ ਉਹਨਾਂ ਸਾਥ ਦੇਣਾ ਚਾਹੀਦਾ। ਜਿਹਨਾਂ ਦੋਸ਼ੀਆਂ ਨੇ ਧਮਕੀਆਂ ਦੇ ਰਹੇ ਆ ਜਾਂ ਜਿਹਨੇ ਕੀਤੀ ਆ, ਉਹਨੂੰ ਸਜ਼ਾ ਪੂਰੀ ਮਿਲਣੀ ਚਾਹੀਦੀ ਹੈ। ਅਸੀਂ ਤਾਂ ਇਹੋ ਹੀ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਅੱਗੇ। ਅਤੇ ਤੁਸੀਂ ਵੀ USA ਵਿੱਚ ਕੈਂਡਲ ਮਾਰਚ ਕੀਤਾ? ਹਾਂਜੀ ਬਿਲਕੁਲ ਕੀਤਾ ਜੀ, ਉੱਥੇ ਕੈਂਡਲ ਮਾਰਚ ਕੀਤਾ ਸੀ, ਕਾਫੀ ਦਿਨ ਚੱਲਦਾ ਰਿਹਾ, ਕਾਫੀ ਜਦੋਂ ਚੱਲਦੀ ਰਹੀ ਹੈ USA 'ਚ। ਧੰਨਵਾਦ, ਥੈਂਕ ਯੂ ਸੋ ਮਚ। ਤਾਂ ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਲੋਕ ਸਿੱਧੂ ਮੂਸੇਵਾਲੇ ਦੀ ਯਾਦਗਾਰ 'ਤੇ ਆਉਂਦੇ ਨੇ ਅਤੇ ਉਹਨੂੰ ਸ਼ਰਧਾਂਜਲੀ ਭੇਟ ਕਰਦੇ ਨੇ। ਕੈਮਰਾਮੈਨ ਰਾਕੇਸ਼ ਦੇ ਨਾਲ ਹਰਪ੍ਰੀਤ ਕੌਰ।